ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਪ੍ਰਭਾਨੀ ਅਨੇਜਾ ਤੇ ਇਸ ਬੁਲੇਟਿਨ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਵਿਚ ਸਪਾਂਸਰਡ ਬਾय BNB ਟਰਸਟ ਕੰਪਨੀ। ਖਬਰਾਂ ਵੱਲ ਰੁਕ ਕਰਨ ਤੋਂ ਪਹਿਲਾਂ ਇੱਕ ਨਜ਼ਰ ਖਾਸ ਸੁਰਖੀਆਂ ਤੇ। ਪੀਐਮ ਜਸਟਿਨ ਟਰੂਡੋ ਦਾ ਲੰਡਨ ਦੌਰਾ। ਲੰਡਨ ਵਿੱਚ ਪੀਐਮ ਟਰੂਡੋ ਨੇ ਝੇਲਣਾ ਪਿਆ ਇੱਕ ਰੋਸ਼। ਬੈਂਕ ਆਫ ਕੈਨੇਡਾ ਦਾ ਐਲਾਨ, ਵਿਆਜ ਦਰਾਂ ਵਿੱਚ ਹੋ ਸਕਦਾ ਹੈ ਵਾਧਾ। ਕੈਥਲੀਨ ਵਿਨ ਦਾ ਨਵਾਂ ਐਲਾਨ, ਕੰਸਟਰਕਸ਼ਨ ਵਰਕਰਸ ਲਈ ਪੇਸ਼ ਕੀਤਾ ਜਾਵੇਗਾ ਮਿਨੀਮਮ ਵੇਜ ਬਿੱਲ। ਬ੍ਰਾਂਪਟਨ ਵਿੱਚ ਮਨਾਇਆ ਜਾਵੇਗਾ ਸਿੱਖ ਹੈਰੀਟੇਜ ਮੰਥ। 26 ਅਪ੍ਰੈਲ ਨੂੰ ਮਨਾਇਆ ਜਾਵੇਗਾ ਸਿੱਖ ਹੈਰੀਟੇਜ ਮੰਥ। ਟਰੰਪ ਤੇ ਜਾਪਾਨ ਪੀਐਮ ਨੇ ਕੀਤੀ ਪ੍ਰੈਸ ਕਾਨਫਰੰਸ। ਜੁਆਇੰਟ ਪ੍ਰੈਸ ਕਾਨਫਰੰਸ ਨੂੰ ਕੀਤਾ ਸੰਬੋਧਨ। ਅਤੇ ਰਾਸ਼ਟਰਪਤੀ ਟਰੰਪ ਦਾ ਨਵਾਂ ਐਲਾਨ, ਅਗਰ ਕਿਮ ਨਾਲ ਮੀਟਿੰਗ ਨਾ ਹੋਈ ਚੰਗੀ ਤਾਂ ਵਿੱਚੋਂ ਹੀ ਉੱਠ ਕੇ ਆ ਜਾਣਗੇ। ਹੁਣ ਰੁਕ ਕਰਦਾ ਮੁੱਖ ਖਬਰਾਂ ਵੱਲ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀਆਂ ਘਰੇਲੂ ਸਿਆਸੀ ਸਮੱਸਿਆਵਾਂ ਵਿੱਚੋਂ ਇੱਕ ਨੇ ਬੁੱਧਵਾਰ ਨੂੰ ਲੰਡਨ ਤੱਕ ਉਹਨਾਂ ਦਾ ਪਿੱਛਾ ਕੀਤਾ। ਵਾਤਾਵਰਣ ਪ੍ਰੇਮੀਆਂ ਵੱਲੋਂ ਪ੍ਰਧਾਨ ਮੰਤਰੀ ਦੇ ਵਿਵਾਦਾਗ੍ਰਸਤ ਟਰਾਂਸ ਮਾਊਂਟੇਨ ਪਾਈਪਲਾਈਨ ਦੇ ਪਸਾਰ ਨੂੰ ਰੋਕਣ ਦੀ ਮੰਗ ਕੀਤੀ ਗਈ। ਲੰਡਨ ਦੇ ਮਸ਼ਹੂਰ ਟ੍ਰੈਫਲਗਰ ਸਕੁਏਅਰ ਵਿੱਚ ਸਥਿਤ ਕੈਨੇਡੀਅਨ ਹਾਈ ਕਮਿਸ਼ਨ ਦੇ ਬਾਹਰ ਮੁਜ਼ਾਹਰਕਾਰੀਆਂ ਨੇ ਆਪਣੀਆਂ ਮੰਗਾਂ ਰੱਖੀਆਂ। ਪੀਐਮ ਟਰੂਡੋ ਦੇ ਆਰਾਮ ਨਾਲ ਚੱਲ ਰਹੇ ਵਿਦੇਸ਼ ਦੌਰੇ ਵਿੱਚ ਪਾਈਪਲਾਈਨ ਦੇ ਮੁੱਦੇ ਨੂੰ ਪਹਿਲੀ ਵਾਰ ਸਿਰ ਚੁੱਕਿਆ। ਇਹ ਮੁਜ਼ਾਹਰਾ ਵੀ ਉਦੋਂ ਕੀਤਾ ਗਿਆ ਜਦੋਂ ਸੰਯੁਕਤ ਰਾਸ਼ਟਰ ਵਿੱਚ ਪੇਸ਼ ਕੀਤੀ ਗਈ ਗ੍ਰੀਨ ਹਾਊਸ ਗੈਸ ਦੀ ਨਵੀਂ ਰਿਪੋਰਟ ਵਿੱਚ ਇਹ ਦਰਸਾਇਆ ਗਿਆ ਹੈ ਕਿ ਕੈਨੇਡਾ ਦਾ ਗ੍ਰੀਨ ਹਾਊਸ ਗੈਸ ਦੀ ਨਵੀਂ ਰਿਪੋਰਟ ਵਿੱਚ ਜੋ ਵੀ ਇਹ ਰਿਸਾਵ ਹੈ ਉਹ ਪਹਿਲਾਂ ਨਾਲੋਂ ਗੈਸਿਸ ਦੇ ਘੱਟ ਹੋਣ ਨਾਲ ਸ਼ੁਰੂ ਹੋਇਆ। ਪਰ ਇਹ ਉਸ ਦੌਰ ਉੱਤੇ ਨਹੀਂ ਘਟਿਆ ਕਿ ਦੇਸ਼ ਦੀ ਕੌਮਾਂਤਰੀ ਵਚਨਬੱਧਤਾ ਨਾਲ ਮੇਲ ਖਾਵੇ। ਪਰ ਇਸ ਪ੍ਰਦਰਸ਼ਨ ਦਾ ਪ੍ਰਧਾਨ ਮੰਤਰੀ ਉੱਤੇ ਕੋਈ ਅਸਰ ਹੋਇਆ ਨਜ਼ਰ ਨਹੀਂ ਆਇਆ ਕਿਉਂਕਿ ਉਹ ਬਿਨਾਂ ਕੋਈ ਗੱਲ ਕੀਤਿਆਂ ਹਾਈ ਕਮਿਸ਼ਨ ਤੋਂ ਬਾਹਰ ਚਲੇ ਗਏ। ਉਹਨਾਂ ਪਹਿਲਾਂ ਐਕਟਿਵਿਸਟ ਦਾ ਉੱਥੇ ਆਉਣ ਉੱਤੇ ਧੰਨਵਾਦ ਕੀਤਾ, ਪਰ ਫਿਰ ਉਹਨਾਂ ਕੈਨੇਡੀਅਨਸ ਤੇਲ ਨੂੰ ਵੇਚਣ ਦੀ ਅਹਿਮੀਅਤ ਬਾਰੇ ਜਾਣਕਾਰੀ ਦਿੱਤੀ। ਬ੍ਰਿਟੇਨ, ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਤੋਂ ਆਪਣੇ ਹਮਰੁਤਬਾ ਅਧਿਕਾਰੀਆਂ ਨਾਲ ਮੁਲਾਕਾਤ ਤੋਂ ਬਾਅਦ ਪੀਐਮ ਟਰੂਡੋ ਨੇ ਇੱਕ ਇੰਟਰਵਿਊ ਵਿੱਚ ਆਖਿਆ ਕਿ ਕੱਲ ਅਜੇ ਵੀ ਅਜਿਹੇ ਲੋਕ ਹਨ ਜਿਹੜੇ ਸੋਚਦੇ ਹਨ ਕਿ ਅਰਥਚਾਰੇ ਲਈ ਕੀ ਚੰਗਾ ਹੈ ਜਾਂ ਵਾਤਾਵਰਣ ਲਈ ਕੀ ਚੰਗਾ ਹੈ, ਉਸ ਵਿੱਚੋਂ ਚੋਣ ਕੀਤੀ ਜਾਵੇ। ਪਰ ਅਸੀਂ ਦੋਵੇਂ ਚੀਜ਼ਾਂ ਨਾਲ ਦੀ ਨਾਲ ਕਰਾਂਗੇ ਕਿਉਂਕਿ ਅਸੀਂ ਜਾਣਦੇ ਹਾਂ ਕਿ ਅਰਥਚਾਰੇ ਦੇ ਵਿਕਾਸ ਨਾਲ ਹੀ ਅਸੀਂ ਸਵੱਛ ਭਵਿੱਖ ਲਈ ਤਬਦੀਲੀ ਲਿਆਉਣ ਵਾਸਤੇ ਅਦਾਇਗੀ ਕਰ ਸਕਾਂਗੇ। ਤਾਂ ਬੈਂਕ ਆਫ ਕੈਨੇਡਾ ਅੱਜ ਤੈਅ ਕਰੇਗਾ ਕਿ ਵਿਆਜ ਦਰਾਂ ਵਿੱਚ ਹੋਰ ਵਾਧਾ ਕੀਤਾ ਜਾਵੇ ਜਾਂ ਫਿਰ ਨਹੀਂ। ਤੇ ਕੈਨੇਡੀਅਨ ਅਰਥਚਾਰੇ ਬਾਰੇ ਤਾਜ਼ਾ ਰਿਪੋਰਟ ਵੀ ਜਨਤਕ ਕੀਤੀ ਜਾਵੇਗੀ। ਬਹੁਤ ਸਾਰੇ ਅਰਥਸ਼ਾਸਤਰੀਆਂ ਦਾ ਮੰਨਣਾ ਹੈ ਕਿ ਸੈਂਟਰਲ ਬੈਂਕ ਆਪਣੀਆਂ ਵਿਆਜ ਦਰਾਂ 1.25% ਹੀ ਬਰਕਰਾਰ ਰੱਖੇਗਾ। ਜਨਵਰੀ ਵਿੱਚ ਹੋਏ ਮਾਮੂਲੀ ਵਾਧੇ ਤੋਂ ਲੈ ਕੇ ਹੁਣ ਤੱਕ ਇਸ ਵਿੱਚ ਕੋਈ ਵੀ ਵਾਧਾ ਨਹੀਂ ਹੋਇਆ, ਪਰ ਉਹ ਇਹ ਵੇਖਣ ਲਈ ਬੇਤਾਬ ਹਨ ਕਿ ਸੈਂਟਰਲ ਬੈਂਕ ਦੇ ਗਵਰਨਰ ਸਟੀਫਨ ਪੋਲੋਜ਼ ਖਾਸ ਤੌਰ ਉੱਤੇ ਅਮਰੀਕਾ ਦੇ ਮੈਕਸੀਕੋ ਨਾਲ ਹੋਣ ਜਾ ਰਹੀ ਨਾਫਟਾ ਡੀਲ ਦੇ ਮੱਦੇਨਜ਼ਰ ਇਨ੍ਹਾਂ ਦਰਾਂ ਵਿੱਚ ਵਾਧਾ ਕਰਨਗੇ ਜਾਂ ਫਿਰ ਨਹੀਂ। ਸਕੋਸ਼ੀਆ ਬੈਂਕ ਕੈਪੀਟਲ ਮਾਰਕੀਟਸ ਦੇ ਇਕੋਨਮਿਸਟ ਡੈਰਿਕ ਹੌਲਟ ਦਾ ਕਹਿਣਾ ਹੈ ਕਿ ਬੈਂਕ ਆਫ ਕੈਨੇਡਾ ਇੱਕ ਤਰ੍ਹਾਂ ਦੀ ਪਹੇਲੀ ਦਾ ਸਾਹਮਣਾ ਕਰ ਰਿਹਾ ਹੈ। ਅਜੇ ਨਾਫਟਾ ਡੀਲ ਸਿਰੇ ਨਹੀਂ ਚੜ੍ਹੀ ਹੈ ਤੇ ਭੱਤੇ ਅਤੇ ਕੀਮਤਾਂ ਸੰਬੰਧੀ ਦਬਾਅ ਵੀ ਵਧ ਰਿਹਾ ਹੈ ਤੇ ਅਜਿਹਾ ਹੀ ਅਰਥ ਵਿਕਾਸ ਨਿਰਾਸ਼ਾਜਨਕ ਹੈ। ਉਹਨਾਂ ਅਨੁਸਾਰ ਇਸ ਨਾਲ ਬੈਂਕ ਉੱਤੇ ਮਹਿੰਗਾਈ ਨੂੰ ਕਾਬੂ ਕਰਨ ਲਈ ਵਿਆਜ ਦਰਾਂ ਵਿੱਚ ਵਾਧਾ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਹੈ। ਮੰਗਲਵਾਰ ਨੂੰ ਕੌਮਾਂਤਰੀ ਮੁਦਰਾ ਕੋਸ਼ ਵੱਲੋਂ ਇਸ ਸਾਲ ਕੈਨੇਡਾ ਲਈ ਆਰਥਿਕ ਵਿਕਾਸ ਦਰ 2.1% ਐਲਾਨੀ ਗਈ, ਪਰ ਗਲੋਬਲ ਇਕੋਨਮੀ ਵਿੱਚ ਆਉਣ ਵਾਲੀਆਂ ਦਿੱਕਤਾਂ ਦੇ ਮੱਦੇਨਜ਼ਰ ਚੇਤਾਵਨੀਆਂ ਵੀ ਜਾਰੀ ਕੀਤੀਆਂ ਗਈਆਂ। Inflation is on target and the economy is operating close to potential. Now, that statement alone underscores the considerable progress that's been seen in the economy over the past 12 months. That said, interest rates remain very low relative to historical experience. And this is because the economy is not yet able to remain at full capacity on its own. Furthermore, the sustainability of this level of activity is not assured. Although we expect the economy to moderate in the second half of 2017, that moderation is extended into early 2018 and has been more pronounced than expected. Governing Council considered recent economic data very carefully and concluded that this softness early this year was due mainly to two temporary factors. The first relates to changes in mortgage rules that went into effect at the start of the year. This caused house sales to be pulled forward into the fourth quarter of 2017.
Although we're still expecting the housing sector to moderate in 2018 compared with last year, we can expect a partial recovery of activity in the second quarter. Assuming our forecast remains on track, it's Governing Council's view that interest rates will need to move higher over time to keep inflation on target. We acknowledge that the forces weighing on the economy mean that monetary policy is likely to remain stimulative to some degree, even if it is less stimulative than today. By this we mean that interest rates may need to remain below the neutral range until various forces have dissipated. These would include, in particular, the uncertainty around trade conflicts and escalating geopolitical risks. We've reviewed our work on the neutral interest rate and concluded that it still lies somewhere in the range of 2.5% to 3.5%, given a 2% inflation rate. The Liberals ਵੱਲੋਂ ਨਵਾਂ ਬਿੱਲ ਪੇਸ਼ ਕੀਤਾ ਜਾਵੇਗਾ ਜਿਸ ਨਾਲ ਕੰਸਟਰਕਸ਼ਨ ਵਰਕਰਸ, ਬਿਲਡਿੰਗ ਸਰਵਿਸਿਜ਼ ਜਾਂ ਸਰਕਾਰੀ ਕੰਟਰੈਕਟ ਤਹਿਤ ਕੰਮ ਕਰਨ ਵਾਲੇ ਕਲੀਨਰਸ ਲਈ ਘੱਟ ਤੋਂ ਘੱਟ ਉਜਰਤਾਂ ਤੈਅ ਕੀਤੀਆਂ ਜਾਣਗੀਆਂ। ਇਸ ਬਿੱਲ ਵਿੱਚ ਮਾਰਕੀਟ ਦੀਆਂ ਸਟੈਂਡਰਡ ਦਰਾਂ ਸ਼ਾਮਲ ਕੀਤੀਆਂ ਜਾਣਗੀਆਂ ਜਿਹੜੀਆਂ ਕੰਟਰੈਕਟਰਸ ਤੇ ਸਬ ਕੰਟਰੈਕਟਰਸ ਨੂੰ ਆਪਣੇ ਕਰਮਚਾਰੀਆਂ ਨੂੰ ਦੇਣਾ ਹੀ ਪਵੇਗਾ। ਕੰਟਰੈਕਟਰਸ ਇਹਨਾਂ ਦਰਾਂ ਨੂੰ ਧਿਆਨ ਵਿੱਚ ਰੱਖ ਕੇ ਸਰਕਾਰੀ ਠੇਕਿਆਂ ਉੱਤੇ ਬੋਲੀ ਲਗਾ ਸਕਣਗੇ। ਇਹਨਾਂ ਦਰਾਂ ਦਾ ਰੈਗੂਲੇਸ਼ਨ ਵਿੱਚ ਸੈਕਟਰ ਰੀਜ਼ਨ ਤੇ ਮੌਜੂਦਾ ਸਾਂਝੇ ਸਮਝੌਤਿਆਂ ਦੇ ਹਿਸਾਬ ਨਾਲ ਪੂਰਾ ਵੇਰਵਾ ਦਿੱਤਾ ਜਾਵੇਗਾ। ਯੂਨਾਈਟਿਡ ਐਸੋਸੀਏਸ਼ਨ ਆਫ ਪਲੰਬਰਸ ਐਂਡ ਸਟੀਮ ਫੀਟਰਸ ਵਿਨ ਸਕਾਰਬੋਰੋ ਵਿੱਚ ਲੋਕਲ 46 ਨਾਲ ਗੱਲ ਕਰਦਿਆਂ ਪ੍ਰੀਮੀਅਰ ਕੈਥਲੀਨ ਵਿਨ ਨੇ ਆਖਿਆ ਕਿ ਇਸ ਨਾਲ ਕੰਟਰੈਕਟਰ ਵਰਕਰਸ ਦੇ ਭੱਤਿਆਂ ਖਾਸ ਤੌਰ ਉੱਤੇ ਜਦੋਂ ਗੱਲ ਜਨਤਕ ਪ੍ਰੋਜੈਕਟਸ ਦੀ ਹੋਵੇਗੀ ਉਸ ਵਿੱਚ ਕਟੌਤੀ ਨਹੀਂ ਕਰ ਸਕਣਗੇ। ਇਸ ਸਮੇਂ ਉਹਨਾਂ ਦੇ ਨਾਲ ਲੇਬਰ ਮੰਤਰੀ ਕੈਵਨ ਫਲਿਨ ਵੀ ਮੌਜੂਦ ਸਨ। ਇਸ ਬਿੱਲ ਨੂੰ ਗਵਰਨਮੈਂਟ ਕੰਟਰੈਕਟ ਵੇਜਸ ਐਕਟ ਦਾ ਨਾਂ ਦਿੱਤਾ ਗਿਆ ਹੈ। ਇਸ ਨਾਲ ਮੌਜੂਦਾ ਫੇਅਰ ਵੇਜ ਪਾਲਿਸੀ ਨੂੰ ਅਪਡੇਟ ਕੀਤਾ ਜਾਵੇਗਾ। ਆਖਰੀ ਵਾਰੀ ਇਸ ਨੂੰ 1995 ਵਿੱਚ ਅਪਡੇਟ ਕੀਤਾ ਗਿਆ ਸੀ। ਕੈਥਲੀਨ ਵਿਨ ਨੇ ਆਖਿਆ ਕਿ ਹਰ ਇੱਕ ਵਰਕਰ ਨੂੰ ਸਹੀ ਭੱਤੇ ਮਿਲਣੇ ਹੀ ਚਾਹੀਦੇ ਹਨ। We're getting close to an election. It's going to be an election in which there will be a very, very stark choice. It'll be a choice between the plan that we're putting forward for care and the tools that people need to be able to care for themselves and their families, or the plan that Doug Ford is putting forward, which is a plan for cuts. The Premier was out today talking about a government initiative, and that's quite appropriate that she, as the Premier, be out talking about a government initiative. ਤੇ 26 ਅਪ੍ਰੈਲ ਨੂੰ ਸ਼ਾਮੀ 6 ਵਜੇ ਤੋਂ ਲੈ ਕੇ 8 ਵਜੇ ਤੱਕ ਸਿਟੀ ਆਫ ਬਰੈਂਪਟਨ ਵਿੱਚ ਰਸਮੀ ਤੌਰ ਉਤੇ ਸਿੱਖ ਹੈਰੀਟੇਜ ਮੰਥ ਦੀ ਰਿਸੈਪਸ਼ਨ ਕੀਤੀ ਜਾ ਰਹੀ ਹੈ। ਇਸ ਮੌਕੇ ਐਨਡੀਪੀ ਦੇ ਫੈਡਰਲ ਆਗੂ ਜਗਮੀਤ ਸਿੰਘ ਮੁੱਖ ਬੁਲਾਰੇ ਹੋਣਗੇ। ਕਾਉਂਸਲਰ ਗੁਰਪ੍ਰੀਤ ਸਿੰਘ ਢਿੱਲੋਂ ਨੇ ਆਖਿਆ ਕਿ ontario ਵਿੱਚ ਅਪ੍ਰੈਲ ਦਾ ਮਹੀਨਾ ਸਿੱਖ ਹੈਰੀਟੇਜ ਮੰਥ ਵਜੋਂ ਮਨਾਇਆ ਜਾਂਦਾ ਹੈ ਤੇ ਸਿਟੀ ਆਫ ਬਰੈਂਪਟਨ ਸਿੱਖ ਕਮਿਊਨਿਟੀ ਵੱਲੋਂ ਪਾਏ ਗਏ ਅਹਿਮ ਯੋਗਦਾਨ ਦੇ ਜਸ਼ਨ ਮਨਾਵੇਗੀ। ਇਸ ਸਾਲ ਸਿਟੀ ਵੱਲੋਂ ਸਮਾਜ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ 3 ਸਿੱਖ ਬਰੈਂਪਟਨ ਵਾਸੀਆਂ ਨੂੰ ਸਨਮਾਨਿਤ ਕੀਤਾ ਜਾਵੇਗਾ। ਕਾਂਸਟੇਬਲ ਮਨਜੀਤ ਸਿੰਘ ਬਾਸਰਾ ਸਿੱਖ ਸੇਵਾ ਸੁਸਾਇਟੀ ਇਹਨਾਂ ਨੂੰ 2018 ਦਾ ਪੀਲ ਪੁਲਿਸ ਸਰਵਿਸ ਅਵਾਰਡ ਵੀ ਮਿਲ ਚੁੱਕਿਆ ਹੈ। ਉਹਨਾਂ ਬੇਗਰ ਲੋਕਾਂ ਨੂੰ ਆਪਣੇ ਮੋਬਾਈਲ ਫੂਡ ਟਰੱਕ ਰਾਹੀਂ ਖਾਣਾ ਮੁਹੱਈਆ ਕਰਵਾ ਕੇ ਬਰੈਂਪਟਨ ਕਮਿਊਨਿਟੀ ਵਿੱਚ ਵਿਲੱਖਣ ਯੋਗਦਾਨ ਪਾਇਆ ਹੈ। ਫਤਿਹ ਸਿੰਘ ਸੰਗੀਤ ਬਰੈਂਪਟਨ ਸਥਿਤ ਗਾਇਕ, ਰੈਪਰ ਤੇ ਕੌਮਾਂਤਰੀ ਪੱਧਰ ਉਤੇ ਮਾਨਤਾ ਪ੍ਰਾਪਤ ਰਿਕਾਰਡਿੰਗ ਆਰਟਿਸਟ ਕਈ ਹਿੱਟ ਗਾਣੇ ਦੇ ਚੁੱਕੇ ਹਨ ਤੇ ਕਈ ਐਲਬਮਸ ਕੱਢ ਚੁੱਕੇ ਹਨ। ਪਲਵਿੰਦਰ ਕੌਰ ਲੰਗਰ ਸੇਵਾ ਉਹਨਾਂ ਦੀ ਸੰਸਥਾ ਅਜਿਹੇ ਲੋਕਾਂ ਨੂੰ ਖਾਣਾ ਮੁਹੱਈਆ ਕਰਵਾਉਂਦੀ ਹੈ ਜਿਹੜੇ ਗੰਭੀਰ ਮੈਡੀਕਲ ਮਾਮਲਿਆਂ ਕਾਰਨ ਆਪ ਖਾਣਾ ਨਹੀਂ ਪਕਾ ਸਕਦੇ ਤੇ ਇਸ ਦੇ ਨਾਲ ਹੀ ਉਹ ਹਾਊਸ ਕਾਲਜ ਮਿਲਨ ਉੱਤੇ ਉੱਥੇ ਜਾ ਕੇ ਵੀ ਲੋਕਾਂ ਦਾ ਸਹਿਯੋਗ ਕਰਦੇ ਹਨ ਤੇ ਕਿਸੇ ਦਾ ਇਕੱਲਾਪਨ ਦੂਰ ਕਰਨ ਲਈ ਮਨੋਰੰਜਨ ਗਤੀਵਿਧੀਆਂ ਵੀ ਕਰਦੇ ਹਨ। ਕਾਉਂਸਲਰ ਢਿੱਲੋਂ ਨੇ ਆਖਿਆ ਕਿ ਰਿਸੈਪਸ਼ਨ ਵਿੱਚ ਹਿੱਸਾ ਲੈਣ ਦਾ ਜਨਤਾ ਨੂੰ ਖੁੱਲ੍ਹਾ ਸੱਦਾ ਹੈ ਤੇ ਇੱਥੋਂ ਦੇ ਸਾਰੇ ਬਾਸ਼ਿੰਦਿਆਂ ਨੂੰ ਇਹਨਾਂ ਜਸ਼ਨਾਂ ਵਿੱਚ ਹਿੱਸਾ ਲੈਣ ਲਈ ਆਖਿਆ ਜਾਂਦਾ ਹੈ। ਤੇ ਉਧਰ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਜਾਪਾਨ ਦੇ ਪ੍ਰਧਾਨ ਮੰਤਰੀ ਸ਼ਿੰਜੋ ਆਬੇ ਨੇ ਇੱਕ ਸਾਂਝੀ ਪ੍ਰੈਸ ਕਾਨਫਰੰਸ ਰਾਹੀਂ ਪੱਤਰਕਾਰਾਂ ਨੂੰ ਸੰਬੋਧਨ ਕੀਤਾ ਜਿਸ ਵਿੱਚ ਉਹਨਾਂ ਆਪਣੇ ਦੋਹਾਂ ਦੇਸ਼ਾਂ ਦੇ ਸੰਬੰਧਾਂ ਬਾਰੇ ਗੱਲ ਕੀਤੀ ਤੇ ਦੋਹਾਂ ਦੇਸ਼ਾਂ ਵਿਚਾਲੇ ਹੋਏ ਸਮਝੌਤਿਆਂ ਦਾ ਵੀ ਜ਼ਿਕਰ ਕੀਤਾ। ਤੁਹਾਨੂੰ ਦੱਸ ਦਈਏ ਜਾਪਾਨ ਦੇ ਪ੍ਰਧਾਨ ਮੰਤਰੀ ਸ਼ਿੰਜੋ ਆਬੇ 2 ਦਿਨਾਂ ਦੇ ਦੌਰੇ ਤੇ ਅਮਰੀਕਾ ਆਏ ਸਨ। ਮੰਨਿਆ ਜਾ ਰਿਹਾ ਹੈ ਕਿ ਉਹਨਾਂ ਦਾ ਇਹ ਦੌਰਾ ਦੇਸ਼ ਵਿੱਚ ਘਟਦੀ ਉਹਨਾਂ ਦੀ ਲੋਕਪ੍ਰਿਯਤਾ ਤੇ ਕਈ ਹੋਰ ਮੁੱਦਿਆਂ ਨੂੰ ਲੈ ਕੇ ਉਹਨਾਂ ਅਮਰੀਕਾ ਦੇ ਰਾਸ਼ਟਰਪਤੀ ਨਾਲ ਮੁਲਾਕਾਤ To the entire Bush family on the passing of former First Lady Barbara Bush, a wonderful, wonderful person. For decades, Barbara was a titan in American life. Her presence and character were engraved into America's identity. Her strength and toughness really embodied
the spirit of our country, and her warmth and devotion earned the admiration of an entire nation and indeed the entire world. She was a tireless champion for literacy. She was a fierce advocate for the American family, and she was a woman of proud patriotism and profound faith. Our hearts are saddened by her passing, but our spirits are lifted by the memories of her goodness and her grace. She was a good person. Melania and I send our prayers to Barbara's husband of 73 years. I'll never beat that record. President George H.W. Bush, to the surviving children, Jeb and Neil and Marvin, Dorothy, and former President George W. Bush, and to their many wonderful grandchildren and great-grandchildren. This evening, I also want to send a message to all of the brave service members from the United States, France, and the United Kingdom who were involved in the very successful strikes on targets associated with the Syrian chemical weapons program last week. Once again, the unmatched skill of the United States military and our great partners and allies was demonstrated to the entire world. Missiles were shot. They tried to knock them down. They weren't in the least successful. They hit none. The purpose of our strike was to establish a strong deterrent against the use of banned chemical weapons. Civilized nations must join together to prevent the horrors of chemical warfare and, in fact, warfare. And I think our allies really were absolutely world-class, wonderful. We thank them for their support. Today, I'm thrilled to be joined by my good friend, Prime Minister Abe of Japan, highly respected gentleman. Prime Minister Melania and I are honored to host you and Mrs. Abe once again at Mar-a-Lago. We're grateful for the tremendous hospitality you showed us during our visit to your country last fall. It was a true privilege to be welcomed to the magnificent land of Japan, or, as I've heard all my life, the land of the rising sun. It's true. So great. During our visit to Asia in November, we had tremendous success enlisting support for our campaign of maximum pressure on the North Korean regime. As you know, I will be meeting with Kim Jong-un in the coming weeks to discuss the denuclearization of the Korean Peninsula. Hopefully that meeting will be a great success, and we're looking forward to it. ਤੇ ਜਨਾਲ ਹੀ ਬੁਲੇਟਿਨ 'ਚ ਵੇਲਾ ਹੋ ਚਲਿਆ ਇੱਕ ਛੋਟੀ ਜਿਹੀ ਬ੍ਰੇਕ ਲੈਣ ਦਾ। ਬ੍ਰੇਕ ਤੋਂ ਬਾਅਦ ਛੇਤੀ ਲੌਟਦੇ ਹਾਂ। ਤੁਸੀਂ ਬਣੇ ਰਹੋ ਸਾਡੇ ਨਾਲ।